ਦਾ ਆਇਆ ਉਹ ਆਗੇ ਪਿਸਟਲ ਪਾਉ ਜੀ ਪੀਸੀ ਦਾ ਉਹਦੀ 10 ਰੁਪਏ ਦਾ ਦੇਗਾ ਆ ਇਹਨਾਂ ਨੇ ਜਬਲੇ ਲਾਈ ਤਾਂ ਨਹੀਂ ਵਜਾ ਫੁੱਲ ਭਰ ਕੇ ਲਾਣੇ ਦਾ ਟੋਟਿਆ ਇੱਕ ਐਕਸਲ ਦਾ ਫੁੱਲ ਭਰ ਕੇ ਨਾ ਲਾ ਉਹਦੇ ਮੇਰੇ ਸਭੀ ਦੇ ਲਾਣੇ ਲੈਂਦੇ ਆ ਸਭੀ ਦੇ ਸਭੀ ਦੇ ਲਾਣੇ ਨੂੰ ਦੋ ਸਭੀਆਂ ਦੇ ਉਹ ਜੋ ਲਾ ਪੂਰੇ ਸਭੀ ਦੇ चलो उन पर स्टार्ट